बाबा जी हुण तक बहुत दया मेहर रही है, अगे भी आई बनाई रखना, बच्चिया ते सब ते पूरे परिवार ते अपने नाल रखना। बाबा जी शादी तो बाद ही पता चले है कि परमेश्वर ही पति है। हुण उस तो पहला बाबा जी पूजा पाठ वाल ही सीगा, ते मतलब हुण उहदे प्रति इतना प्यार कशिश पैदा नहीं हो पा रहा, दुनियावी चीजा च ही लग्या रहा है हुण तक। ऐ मतलब अच्छे इंसान बनन दे नाल नाल करदिया ने यही समझाया कि भी पति जो दा परिवार कहिंदा है उवें ही चलो, उहनां दा कहना मन्निया तां ही इस धर्म ते आई हाँ, इस रस्ते ते आई हाँ, पर प्यार नहीं पैदा हो पा रहा उहदे प्रति। नहीं बेटा नहीं, ऐ नहीं हुंदा। आपां तां बेटा किताबां पढ़ लियां, पिक्चरां देख लियां, टीवी सीरियल देख रहे, ਉਹਨਾਂ ਵਿੱਚ ਜਿਵੇਂ ਪਿਆਰ ਪੇਸ਼ ਕੀਤਾ ਜਾਂਦਾ ਨਾ, ਸਾਡੇ ਮਨ ਵਿੱਚ ਵੀ ਉਹੀ ਪ੍ਰਭਾਵ ਪੈ ਜਾਂਦਾ ਕਿ ਇਸ ਤਰ੍ਹਾਂ ਪਿਆਰ ਹੋਊਗਾ। ਬੇਟਾ ਪਿਆਰ ਤਾਂ ਬੜੀ ਉੱਚੀ ਅਵਸਥਾ ਵਿੱਚ ਜਾ ਕੇ ਹੁੰਦਾ ਹੈਗਾ। ਇਹ ਤਾਂ ਜਿਸਮ ਦੀ ਲੋੜ ਕਹਿ ਲਓ, ਆਪਣੇ ਜ਼ਿੰਦਗੀ ਦੀ ਲੋੜ ਕਹਿ ਲਓ, ਸੁਸਾਇਟੀ ਜੋ ਚਾਹੁੰਦੀ ਹੈ ਉਸ ਹਿਸਾਬ ਦੇ ਨਾਲ। ਇਸ ਕਰਕੇ ਬੇਟਾ ਰਿਸ਼ਤਾ ਜੁੜੂਗਾ, ਇੱਕ ਦੂਜੇ ਦਾ ਸਾਥ ਹੋਊਗਾ, ਆਪਣੇ ਆਪ ਉਸ ਅਵਸਥਾ ਵਿੱਚ ਆਵਾਂਗੇ। ਪਰਖਾਂ ਵਿੱਚ ਨਾ ਪਾਓ ਤੁਸੀਂ। ਤੁਸੀਂ ਕਿਤਾਬਾਂ ਕਤੂਬਾਂ ਪੜ੍ਹ ਕੇ ਨਾ ਸੋਚ ਲੈਂਦੇ ਹੋ ਕਿ ਜੀ ਬਸ ਇਹ ਪਿਆਰ ਦੀ ਨਿਸ਼ਾਨੀ ਹੋਣੀ ਚਾਹੀਦੀ ਹੈ। ਪਿਆਰ ਦੀ ਇਹ ਨਿਸ਼ਾਨੀ ਨਹੀਂ ਹੁੰਦੀ। ਪਿਆਰ ਦੀ ਨਿਸ਼ਾਨੀ ਹੁੰਦੀ ਹੈ ਜਿਹੜੀ ਚੀਜ਼ ਨਿਭੇ, ਜਿਹੜਾ ਸਾਥ ਨਿਭਾਵੇ, ਔਰ ਉਹ ਸਿਰਫ ਇੱਕ ਮਾਲਕ ਨਿਭਾ ਸਕਦਾ, ਹੋਰ ਨਹੀਂ ਨਿਭਾ ਸਕਦਾ। ਬਾਕੀ ਸਭ ਗਰਜ਼ਾਂ ਦੇ ਰਿਸ਼ਤੇ ਹੈ, ਸਾਨੂੰ ਵੀ ਗਰਜ਼ ਹੈ, ਠੀਕ ਹੈ ਨਾ। ਹਰੇਕ ਨੂੰ ਗਰਜ਼ ਹੈ ਇੱਥੇ। ਸਭ ਤੋਂ ਨਜ਼ਦੀਕੀ ਮਹਾਰਾਜ ਜੀ ਕਿਹਾ ਕਰਦੇ ਸੀ, ਜਿਹੜਾ ਰਿਸ਼ਤਾ ਬੱਚੇ ਦਾ ਮਾਂ ਦਾ ਹੈ, ਪਰ ਉੱਥੇ ਵੀ ਥੋੜ੍ਹੀ ਜਿਹੀ ਗਰਜ਼ ਹੈ। ਮਾਂ ਨੂੰ ਵੀ ਇਹ ਹੁੰਦਾ ਕਿ ਵੱਡਾ ਹੋ ਕੇ ਨਾ ਮੇਰੀ ਦੇਖਭਾਲ ਕਰੂਗਾ, ਉਹ ਵੀ ਗਰਜ਼ ਆ ਗਈ। ਸੋ ਇਹ ਜਿਹੜੇ ਸੱਚਾ ਜਾਂ ਸੁੱਚਾ ਹੈ ਸਿਰਫ ਮਾਲਕ ਦੇ ਨਾਲ ਹੈ ਬੇਟਾ। ਗੁਰੂ ਤਾਂ ਸਭ ਕੁਝ ਕਰ ਸਕਦਾ ਬਾਬਾ ਜੀ। ਨਹੀਂ ਆਪਾਂ ਕੀ ਕਰਨਾ ਚਾਹੁੰਦੇ ਹਾਂ ਬੇਟਾ? ਚਰਨਾਂ ਚ ਪਾਈ ਰੱਖਣਾ ਬਾਬਾ ਜੀ। ਬੇਟਾ ਦੂਜੇ ਦੀ ਜ਼ਿੰਮੇਵਾਰੀ ਨਾ ਦੇਖੋ, ਆਪਣੀ ਦੇਖੋ। ਆਪਾਂ ਸਾਰੇ ਦੂਜੇ ਦੇ ਉੱਤੇ ਪਾ ਦਿੰਦੇ ਹਾਂ ਕਿ ਉਹਨਾਂ ਨੂੰ ਇਹ ਕਰਨਾ ਚਾਹੀਦਾ। ਤੁਸੀਂ ਇਹ ਦੇਖੋ ਕਿ ਜੋ ਸਾਡੀਆਂ ਜ਼ਿੰਮੇਵਾਰੀਆਂ ਅਸੀਂ ਨਿਭਾ ਰਹੇ ਹਾਂ, ਜੇ ਆਪਾਂ ਨਿਭਾਵਾਂਗੇ ਆਪਣੇ ਆਪ ਸਾਡਾ ਬੋਝ ਹਲਕਾ ਹੋਊਗਾ ਬੇਟਾ। ਬੋਝ ਹਲਕਾ ਹੋਊਗਾ, ਇੰਨੀ ਹਿੰਮਤ ਮਿਲੂਗੀ, ਅਸੀਂ ਹਰੇਕ ਚੀਜ਼ ਦਾ ਸਾਹਮਣਾ ਕਰ ਸਕਾਂਗੇ, ਹਰੇਕ ਚੀਜ਼ ਨੂੰ ਉਸ ਭਾਵਨਾ ਦੇ ਨਾਲ ਅਪਣਾ ਸਕਾਂਗੇ, ਸੱਚੀ ਭਾਵਨਾ ਦੇ ਨਾਲ। ਇਸ ਕਰਕੇ ਆਪਣਾ ਦੇਖੋ, ਬਜਾਏ ਇਹਦੇ ਕਿ ਦੂਜਿਆਂ ਨੂੰ ਕੀ ਕਰਨਾ ਚਾਹੀਦਾ। Is there really life after death? And what does life after death actually mean? Our life on earth, our presence and existence must mean something more than just being, so that we move on to an afterlife, whatever that may be. If there is a God or higher spiritual entity, why is he watching mankind go through a mess, not just now, but through the eons? Some people say you're God on earth. Why aren't you doing something about it? No, I'm not God on earth, and I don't think so anybody should say it. Sometimes in our emotion we get carried away and we say all those things. God can never be in the physical form. God is the Shabbat. He's not a human being. And neither, because human being is restricted. And he's within the parameters of the physical, and physical changes. We are seeking the truth which doesn't change, which is eternal. And that can only happen in the Shabad form, not in the physical form. Now, why does this all happen to us? It is all because of karma. Whatever we have, the seeds we have sown, as you sow, so shall you reap. Now, when we were sowing the seeds of these karmas, what is the law of karma? Action and reaction. So for every action, there's a reaction and there's a consequence. Now, when we took the action, we didn't think about it. But when we are having to face the reaction and the consequence, suddenly wake up and we say, why is this happening? So whatever happens, happens for a purpose. As human beings, we have destroyed the environment. We've destroyed everything around us. We've destroyed our relationships, everything. But when it comes to looking at the consequences, then we suddenly remember the Lord and say, why is he doing this to us? But haven't we done it to ourselves? We learn history in school, but history means understanding what mistakes we have made, and we don't repeat them. But in today's day and context, where science is concerned, other things are concerned, we may have gone forward, but have we learned from the mistakes we have made
through the different civilizations. If in today's day and world we have ethnic cleansing, if in today's day and world we judge each other on basis of color, religion, on caste and all that, so we have created these barriers. Lord created human beings. He never created religion. He never created barriers. We've created these barriers. And if we've created them, we have to break them down. And when we learn to get close to nature, when we learn to appreciate nature and our environment, only then when we can actually get true freedom. Today the bondage is not that he has locked the door. We are in the cages and we don't want to come out of those cages. He's willing to free you. The question is, are you willing to free yourself? Just try hard. Thank you. Baba Ji, मेरा भी पहला क्वेश्चन ये है कि आप सत्संग में बोलते हैं मन लगे ना लगे बैठो, तो वो तो कोशिश करने हैं क्यों, बिकॉज आई एम डायबिटिक, तो मैं हर डेढ़ घंटे घंटे बाद उठना पड़ता है। एक चीज, दूसरी चीज़ ये कि हैंडीकैप होने करके तो मैं कुर्सी पर बहना वा, उठे मैं जिस कुर्सी पर बहना वा, जिस भजन का टाइम आता है उस वक्त मैं अपना अरेंज किया कि जी बैरागन है बैरागन ना मैं एडजस्ट कर ला, लेकिन उस वक्त मैंने इस उठ के जब एडजस्टमेंट करनी पैंती है उस टाइम पर मेरा जरा डिस्टर्बेंस हो जाती है, दो टाइम मेरी डिस्टर्बेंस होती है, वह मैं क्या करा। कोई कोई डिस्टर्बेंस नहीं होंगी, जे आप ध्यान दे नाल सिमरन ते बैठांगे ना, उठ के भज के भी आ जाइए तो ध्यान उस तरह लग्या रहूगा। ठीक है, तुसी कुर्सी ते बैठ सकते हो, और जे आप उस भजन के आसन नहीं बैठ सकते, अगे सराहने चुक के सराहने रख लिये, वो उत्ते कूणियां नू सहारा दे लिया। मकसद हैगा कि ध्यान लगाइए, और जे उठना पैंदा ना फिर साइड डिस्टर्बेंस। जे चंगी तरह ध्यान लगाया है, मैं बेनती की तुसी भावें उठ के बाथरूम जाके भी आ जाओगे, उत्थों फिर शुरू हो जूगा, मगर ध्यान लगाना चाहिए, सच्चे दिल के नाल करोगे नहीं ध्यान पटकूगा। मेरा दूजा क्वेश्चन है, सत्संग तो एक शब्द बोले जाता है गुरु मुझे अपना रूप का, वो कहता इस रूप को उसको उसको दिखलाओ, इसका मतलब क्या है, जो मेरे सामने है आप बैठे के मायके उस इसका क्या मतलब है। वही है कि ये जरिया है उस तक पहुँचने का, जिहड़ा वक्त दा गुरु हुंदा है वह सानू सिखाण वास्ते आंदा है, उदाहरण बन के आंदा है कि आपां किवें भजन बंदगी करनी है, किवें उहदे हुकम उहदे भाणे च रहना है, और किवें भजन सिमरन करना है। ਦੇਖੋ ਗੁਰੂ ਰੂਪ ਜਗ੍ਹਾ ਰੂਪ ਕਿਹੜਾ ਦੇਖਣਾ ਹੁੰਦਾ, ਜਿਹੜਾ ਇਸ ਇਸ ਦਾ ਮਤਲਬ ਕੀ ਹੈ, ਆਪਣਾ ਜਿਹੜਾ ਬਾਹਰਲਾ ਰੂਪ ਹੈ ਨਾ, ਆਪਾਂ ਸੰਬੰਧ ਜੋੜੇ ਹੋਏ ਹੈ ਹਰੇਕ ਚੀਜ਼ ਦੇ ਨਾਲ, ਕੋਈ ਨਾ ਕੋਈ ਸੰਬੰਧ ਹੈ, ਜਿਵੇਂ ਚੌਂਕੇ ਦਾ ਸੰਬੰਧ ਖਾਣੇ ਦੇ ਨਾਲ ਹੈ, ਦਫ਼ਤਰ ਦਾ ਸੰਬੰਧ ਕੰਮ ਕਾਜ ਦੇ ਨਾਲ ਹੈ, ਸੋ ਹਰੇਕ ਚੀਜ਼ ਦਾ ਬੈੱਡਰੂਮ ਦਾ ਸੰਬੰਧ ਸੌਣ ਦੇ ਨਾਲ ਹੈ, ਤਾਂ ਉਸੇ ਤਰ੍ਹਾਂ ਜਿਹੜਾ ਬਾਹਰਲਾ ਸਰੂਪ ਹੈ ਉਹਦਾ ਸੰਬੰਧ ਪਰਮਾਰਥ ਦੇ ਨਾਲ ਹੈ, ਉਹ ਧਿਆਨ ਨੂੰ ਚੈਨਲਾਈਜ਼ ਕਰਨ ਵਾਸਤੇ ਹੈ, ना कि पूजन वास्ते। ठीक है ना, जदों वो संबंध जुड़ूगा, हुण जिवें आपां धर्म स्थान ते जांदे हैं, अपना गुरद्वारा है मंदिर है, उन्हां दा संबंध परमारथ दे नाल है, सो उत्थे जाके साडा ध्यान उस तरफ एकागर हुंदा है, और उस एकागरता दा फायदा उठाते हुए जदों आपां भजन बंदगी विच लगांगे तां साडा ध्यान अगे वधूगा। Ratsmai Baba Ji, my first question is that there have been mystics in this world who are not satsangis and probably have not taken Namdan but have reached somewhere in their spiritual journey. I want to know whether Namdan is the catalyst which accelerates the process of a spiritual journey, or is it the vehicle which will take us through? Beta, eventually whatever we do is to create a relationship with the Lord. Okay, now how we do it, that's up to us. So each mystic could have experimented in his way and found a different way. It would be very arrogant if we said this is the only way. This is our, what we have experienced, so that is what we are putting in front. The idea is be a good human being, create a relationship with the Lord. Now, if you can do it in a different way, you're most welcome to that. Okay. I will never say that this is the only way. The only thing I will say is that we need the help. As human beings, as physical beings, we are very limited.
And by ourselves, we will not be able to sustain ourselves. So what we need is to enjoin ourselves to that creative power, which is the Shabad. Okay? Shabad is the creator, Shabad is the sustainer. So if we can enhance our capacity and capability by joining ourselves to that creative power, only then will we be able to reach our destination. On our own, if we think that the physical body has that capacity, it doesn't. And that's where the Shabad and the Naam comes in, beta. Thank you, Babaji. My second question is that my grandfather was a migrant from Pakistan. And I believe that that generation had, they've witnessed mental traumas which we cannot even think of at the time of partition. We as a generation, somewhere I feel, lack that mental strength. What would be your advice to our generation or parents of our generation to improve on that mental strength such that we don't succumb to those pressures and get into anxiety or depression? But where pressure is concerned, it depends upon the individual. I don't think so it's a community or a country thing, or you can say that generation versus this generation. Yes, as physical beings, we are losing our strength. Yes, and because we are losing our strength, that is why these pressures are getting to us. Gee. Now, part of it is that we have gone into the self-destructive mode. Good old days, there were large families, there were joint families. Gee. And if you were scared of your parents, there was some aunt or uncle or pua or masi, Gee. Somebody you could go and talk to. Gee. Now, the family nucleus has become very small. Parents don't have time, and that's why we are heading towards depression, because we can't cope with life the way it is. So we have reduced our parameters, and that's why we are facing the consequences. So it's not got nothing to do with the generation, it's got to do with the individual. Now, if we are able to face up to everything, we are able to stay in His will, automatically you get that inner strength that you can go through any adversity without losing your balance. Thank you so much, Babaji, for your grace. Thank you. Babaji, bhajan simran mein baithti to thodi der baad neend aane lag jati hai. To bhajan simran pe zyada der baitha nahi jata. Beta, neend kyon aati hai? Kyunki hamari sari zindagi itni tension mein bhari hui hai, itne prabhav man ke upar pade hue hain ki jab man thodi si shanti mehsoos karta hai na, तो वो नींद की अवस्था की तरफ चलना शुरू कर देता है. अब आप देखेंगे कि कई बारी हम 9-10 घंटे लेट कर भी उठते हैं और फिर भी सुस्ती महसूस होती है, और कई बारी आधा घंटा सोकर उठते हैं तो बड़ी ताजगी महसूस होती है. तो मन की बात है, जब तक मन में उतावलापन है आप बदलते रहेंगे साइड. तो जब मन में शांति आती है तो अपने आप वो ताजगी महसूस होती है. तो ये भी एक अवस्था है जिससे हमने आगे बढ़ना है. जब आपको पता चलता है, फिर से शुरू करें और इस मुकाम से भी आगे बढ़ जाएंगे. बाबा जी, बेटी का रिश्ते की बात चल रही थी, लेकिन लॉकडाउन के कारण लड़का बाहर से नहीं आ सका, तो अभी और भी लगता है कि थोड़ा टाइम अभी लगेगा. तो जैसे इस बीच में और भी रिश्ते आ रहे हैं, तो हमें क्या करना चाहिए? नहीं, ये तो आपके घर की बात है, ये तो आप देखें बेटा. ठीक है, ये तो आप देखें कि आपको क्या सही लगता है. पापा जी, बेटी लॉयर है, तो वो पूछ रही थी कि उसके प्रोफेशन में कई बार झूठ वगैरह भी बोलना पड़ता है, तो क्या करना चाहिए ऐसे? हजूर ने भी यही प्रश्न बड़े महाराज जी से पूछा था, क्योंकि वो भी वकील थे. तो जब उन्होंने वकालत शुरू की तो आप बड़े महाराज जी के पास गए, तो बड़े महाराज जी ने कहा, बेटा यहाँ गलत और सही की बात नहीं है. आप केस लेने से पहले उसको सही तरीके से चुने, सही केस लें, और जब आपने केस चुन लिया फिर आपकी जिम्मेवारी बनती है कि आप उस केस को जीतने की कोशिश में लगे. थैंक यू बाबा जी. सारे परिवार पर ध्यान में करना और भजन सिमरन मन लगे. बाबा जी, मैं किसी का ना दुख नहीं देख सकता, तो इन्नी दया मेरी बख्शिश करो कि किसी भी दुखी तो जरूरतमंद की मदद निष्काम भावना नाल कर सका. बेटा देखो, हरेक आप दूजे नूं उन्ना ही दे सकते हैं जो अपने कोले है. मेरी जेब 100 रुपया, मैं दूजे नूं 90 दे सकता. जे मेरी जेब खाली है तो मैं दूजे नूं की देऊंगा बेटा? सो ये कई बारी लगता हैगा सानू कि जी ये तो स्वार्थ हो गया, मगर बेटा प्रैक्टिकली चलना है.
ਜੇ ਮੇਰਾ ਮਨ ਦੁਖੀ ਹੈ ਜਾਂ ਮੇਰੇ ਘਰ ਵਿੱਚ ਖਾਣ ਨੂੰ ਰੋਟੀ ਨਹੀਂ ਤਾਂ ਮੈਂ ਦੂਜੇ ਦੀ ਕੀ ਮਦਦ ਕਰੂੰਗਾ ਬੇਟਾ? ਮੈਂ ਫਿਰ ਜੇ ਮੈਂ ਵੰਡਣਾ ਤਾਂ ਮੈਂ ਆਪਣਾ ਦੁੱਖ ਹੀ ਵੰਡੂੰਗਾ। ਸੋ ਇਸ ਕਰਕੇ ਪਹਿਲਾਂ ਆਪਣੇ ਪੈਰ ਜ਼ਮੀਨ 'ਤੇ ਲਿਆਓ ਬੇਟਾ, ਔਰ ਜਦੋਂ ਤੁਸੀਂ ਉਸ ਮਾਲਕ ਦੇ ਹੁਕਮ ਵਿੱਚ ਰਹਿਣ ਦੀ ਕੋਸ਼ਿਸ਼ ਵਿੱਚ ਲੱਗੋਗੇ, ਆਪਣੇ ਆਪ ਅੰਦਰੋਂ ਖੁਸ਼ੀ ਆਊਗੀ ਔਰ ਆਪਣੇ ਆਪ ਉਹ ਖੁਸ਼ੀ ਤੁਹਾਡੀ ਕਰਨੀ ਵਿੱਚ ਵੰਡੀ ਜਾਊਗੀ ਬੇਟਾ। ਬਾਬਾ ਜੀ ਇੰਨੀ ਦਇਆ ਮੇਰ ਬਖਸ਼ਿਸ਼ ਕਰਨਾ, ਇੰਨਾ ਪਿਆਰ ਨਮਰਤਾ ਬਖਸ਼ਣਾ ਕਿ ਹਰ ਜਗ੍ਹਾ ਤੁਹਾਨੂੰ ਮਹਿਸੂਸ ਕਰ ਸਕੀ, ਅਤੇ ਭਜਨ ਸਿਮਰਨ 'ਤੇ ਮੈਂ ਪੂਰਾ ਕੋਸ਼ਿਸ਼ ਕਰਾਂਗਾ ਤੁਸੀਂ ਦਇਆ ਮੇਰ ਬਖਸ਼ਿਸ਼ ਕਰ। ਬਾਬਾ ਜੀ ਮੈਨੂੰ ਨਾ ਭਜਨ ਸਿਮਰਨ 'ਤੇ ਬਹਿਣਾ ਸੌਖਾ ਲੱਗਦਾ, ਪਰ ਮੇਰੇ ਕੋਲ ਫਿਜੀਕਲ ਸੇਵਾ ਨਹੀਂ ਹੁੰਦੀ। ਹਾਂ ਠੀਕ ਬੇਟਾ, ਸੱਚੀ ਸੇਵਾ ਤਾਂ ਉਹੀ ਹੈ, ਸੱਚੀ ਸੇਵਾ ਤਾਂ ਭਜਨ ਸਿਮਰਨ ਹੀ ਹੈ ਬੇਟਾ। ਜਿਹੜੀ ਬਾਹਰਲੀ ਸੇਵਾ ਉਹ ਤਾਂ ਸਿਰਫ ਮਾਹੌਲ ਬਣਾਉਣ ਵਾਸਤੇ ਹੈ, ਤਾਂ ਜੇ ਆਪਾਂ ਸੱਚੀ ਸੇਵਾ ਨਿਭਾ ਸਕਦੇ ਹਾਂ ਤਾਂ ਹੋਰ ਕਿਸੇ ਦੀ ਲੋੜ ਹੀ ਨਹੀਂ ਬੇਟਾ। ਪਰ ਬਾਬਾ ਜੀ ਮੈਨੂੰ ਜਿਸ ਤਰ੍ਹਾਂ ਮੈਂ ਸਾਰਿਆਂ ਨੂੰ ਦੇਖਦੀ ਹਾਂ ਬਜ਼ੁਰਗਾਂ ਨੂੰ ਵੀ ਸੇਵਾ ਕਰਦੇ ਹੋਏ, ਅਤੇ ਮੈਨੂੰ ਆਪਣੇ ਆਪ 'ਤੇ ਬੜੀ ਗਿਲਟੀ ਮਹਿਸੂਸ ਹੁੰਦੀ ਹੈ। ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਬੇਟਾ, ਪਹਿਲੀ ਗੱਲ ਤਾਂ ਬੇਟਾ ਸੇਵਾ ਜਿਹੜੀ ਹੈ ਨਾ, ਇਹ ਜ਼ਰੂਰੀ ਨਹੀਂ ਕਿ ਕਿਸੇ ਧਰਮ ਸਥਾਨ 'ਤੇ ਜਾ ਕੇ ਕੋਈ ਕੰਮ ਕਰੀਏ ਉਹ ਸੇਵਾ ਹੈ। ਸੇਵਾ ਹੈ ਕਿ ਕਿਸ ਤੁਸੀਂ ਸੋਚ ਦੇ ਨਾਲ ਕਰਦੇ ਹੋ, ਜੋ ਕੰਮ ਤੁਸੀਂ ਨਿਸ਼ਕਾਮ ਹੋ ਕੇ ਕਰੋਗੇ ਨਾ, ਭਾਵੇਂ ਬੱਚਿਆਂ ਦੀ ਸੰਭਾਲ ਹੈ, ਭਾਵੇਂ ਕੋਈ ਕੰਮ ਕਾਜ ਹੈ, ਭਾਵੇਂ ਨੌਕਰੀ ਹੈ, ਭਾਵੇਂ ਆਪਣੇ ਮਾਂ ਬਾਪ ਦੀ ਦੇਖਭਾਲ ਹੈ, ਜੋ ਕੰਮ ਨਿਸ਼ਕਾਮ ਹੋ ਕੇ ਕਰੋਗੇ ਉਹ ਤੁਹਾਡੀ ਸੇਵਾ ਬਣ ਜਾਊਗੀ। ਇੱਥੇ ਲਫ਼ਜ਼ ਹੈ ਨਿਸ਼ਕਾਮ, ਜਿੱਥੇ ਆਪਾਂ ਗਿਣਤੀ ਵਿੱਚ ਨਹੀਂ ਲਿਆਉਣਾ ਔਰ ਨਾ ਹੀ ਕਿਸੇ ਹੋਰ ਦੇ ਨਾਲ ਤੁਲਨਾ ਕਰਨੀ। ਤੁਸੀਂ ਦੇਖੋ ਬੇਟਾ ਹਰੇਕ ਦੀ ਆਪਣੀ ਤਾਕਤ ਹੈ। ਹੁਣ ਸਾਰੇ ਤਾਂ ਜੇ ਮੈਂ ਦੇਖਾਂ ਕਿ ਬਈ ਕੋਈ ਬਹੁਤ ਵੱਡਾ ਪੱਥਰ ਚੱਕੀ ਜਾਂਦਾ ਹੈਗਾ ਔਰ ਮੈਂ ਕਹਾਂ ਮੈਂ ਵੀ ਚੁੱਕਣਾ ਔਰ ਮੇਰੇ 'ਚ ਤਾਕਤ ਨਾ ਹੋਵੇ ਤਾਂ ਮੈਂ ਨਿਭਾ ਸਕੂੰਗਾ ਬੇਟਾ? ਉਹਦੀ ਤਾਕਤ ਹੈ, ਉਹ ਕਰ ਸਕਦਾ। ਅਸੀਂ ਆਪਣੀ ਤਾਕਤ ਦੇ ਉੱਤੇ ਆਪਣੀ ਨੀਂਹ ਬਣਾਈਏ, ਨਾ ਕਿ ਕਿਸੇ ਹੋਰ ਦੀ ਤਾਕਤ ਉੱਤੇ। ਬਾਬਾ ਜੀ ਪਰਮਾਰਥ ਦੇ ਵਿੱਚ ਹਾਜ਼ਮਾ ਬਹੁਤ ਘੱਟ ਹੈ, ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮਤਲਬ ਕਈ ਵਾਰ ਇਸ ਤਰ੍ਹਾਂ ਜਦੋਂ ਪਰਮਾਰਥ ਦੀਆਂ ਕਿਤੇ ਗੱਲਾਂ ਹੋ ਰਹੀਆਂ ਹੁੰਦੀਆਂ ਤੇ ਮੇਰੇ ਕੋਲੋਂ ਬੇਟਾ ਰੋਟੀ ਹਜ਼ਮ ਕਰਦੇ ਹਾਂ ਤਾਂ ਤਾਕਤ ਮਿਲੂਗੀ, ਜੇ ਆਪਾਂ ਬਾਹਰ ਨਿਕਾਲ ਸੁੱਟ ਦੇਵਾਂਗੇ ਤਾਂ ਕੀ ਰਹੂਗਾ ਬੇਟਾ? ਜਿੰਨਾ ਖਾਧਾ ਉਸ ਤੋਂ ਜ਼ਿਆਦਾ ਹੀ ਕੱਢ ਦੇਵਾਂਗੇ ਬੇਟਾ। ਘਰ ਵਿੱਚ ਕੋਈ ਕੀਮਤੀ ਚੀਜ਼ ਆ, ਆਪਾਂ ਡਾਂਡੀ ਤਾਂ ਨਹੀਂ ਪਿੱਟਦੇ, ਉਹਨੂੰ ਸੰਭਾਲ ਕੇ ਰੱਖਦੇ, ਅਤੇ ਇਹ ਚੀਜ਼ਾਂ ਸੰਭਾਲ ਕੇ ਰੱਖਾਂਗੇ ਬੇਟਾ। ਕਿਸੇ ਹੋਰ ਨੂੰ ਕਦਰ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਤੁਹਾਡਾ ਜੋ ਆਪਣਾ ਅਨੁਭਵ ਹੈ ਨਾ, ਆਪਣਾ ਐਕਸਪੀਰੀਅੰਸ ਹੈ, ਜੇ ਤੁਸੀਂ ਸੋਚੋਗੇ ਕਿ ਕਿਸੇ ਹੋਰ ਨੂੰ ਦੱਸ ਕੇ ਉਹਨੂੰ ਕਦਰ ਹੋਊਗੀ, ਨਹੀਂ ਹੋਊਗੀ। ਜਿਹੜਾ ਰੋਟੀ ਖਾਂਦਾ ਸਵਾਦ ਉਹਨੂੰ ਹੀ ਪਤਾ, ਜਿਹਨੇ ਨਹੀਂ ਖਾਧੀ ਉਹਨੂੰ ਕੀ ਪਤਾ ਸਵਾਦ ਦਾ। ਸੋ ਇਸ ਕਰਕੇ ਹਜ਼ਮ ਕਰੋ। ਬਾਬਾ ਜੀ ਕੁਛ ਸਮੇਂ ਸੇ ਜਾਂ ਕੁਛ ਸਾਲੋਂ ਸੇ ਮੇਰੇ ਅੰਦਰ ਡਰ ਕਾ ਇੱਕ ਫੋਬੀਆ ਪੈਦਾ ਹੋ ਗਿਆ, ਜਿਸ ਫੇਅਰ ਆਫ ਫੈਕਟਰ ਹੁੰਦਾ ਹੈ ਜੀ, ਜਿਸ ਕੇ ਚਲਤੇ ਹੋਏ ਨਾ ਮੁਝੇ ਕਈ ਤਕਲੀਫੇ ਹੋਤੀ ਹੈ, ਲਾਈਕ ਟਰੈਵਲਿੰਗ ਅਲੋਨ, ਟਰੈਵਲਿੰਗ ਇਨ ਦਾ ਪਲੇਨ ਅਲੋਨ। ਸੋ ਹਾਊ ਟੂ ਕੋਪ ਇਟ ਵਿਦ ਦੈਟ? ਬਾਈ ਸਾਹਿਬ ਡਰ ਸਭੀ ਕੋ ਹੈ, ਕਿਸੀ ਕੋ ਕੋਈ ਡਰ ਹੈ, ਕਿਸੀ ਕੋ ਕੋਈ ਡਰ ਹੈ। ਅਬ ਯੇ ਡਰ ਮਨ ਕੀ ਚਾਲ ਹੈ, ਮਨ ਮੇਂ ਕੋਈ ਤਾਕਤ ਨਹੀਂ ਹੈ, ਮਨ ਕੋ ਤਾਕਤ ਆਪ ਦੇਤੇ ਹੈ ਜਬ ਆਪ ਡਰ ਜਾਤੇ ਹੈ। ਅਬ ਮਨ ਕੁਛ ਕਰ ਨਹੀਂ ਸਕਦਾ, ਮਨ ਸਿਰਫ ਪ੍ਰਭਾਵ ਆਪਕੇ ਸਾਹਮਣੇ ਰੱਖ ਸਕਦਾ ਹੈ, ਉਹ ਅਲੱਗ ਅਲੱਗ ਪ੍ਰਭਾਵ ਆਪਕੇ ਸਾਹਮਣੇ ਰੱਖ ਦੇਤਾ ਹੈ, ਆਪ ਡਰ ਜਾਤੇ ਹੋ, ਆਪ ਮਨ ਕੋ ਉਤਨੀ ਤਾਕਤ ਔਰ ਦੇ ਦੇਤੇ ਹੋ। ਸੋ ਇਸ ਲਈ ਬੇਟਾ ਯੇ ਠੀਕ ਹੈ, ਯੇ ਵੀ ਇੱਕ ਅਵਸਥਾ ਹੈ ਸਭੀ ਕੀ ਹੈ, ਕੋਈ ਪਹਾੜ ਕੇ ਉੱਪਰ ਜਾਣੇ ਸੇ, ਕੋਈ ਪਾਣੀ ਸੇ ਡਰਤਾ ਹੈ, ਕੋਈ ਕਿਸੇ ਚੀਜ਼ ਸੇ ਡਰਤਾ ਹੈ, ਮਗਰ ਸਾਥ ਮੇਂ ਵਿਵੇਕ ਇਸਤੇਮਾਲ ਕਰੇ ਕਿ ਇਸ ਡਰ ਕੇ ਸਾਥ ਇਨਸਾਨ ਤੋਂ ਆਪਣੇ ਉੱਪਰ ਬੋਝ ਡਾਲ ਰਿਹਾ ਹੈ ਨਾ ਡਰ ਕੇ। ਜਬ ਹਮ ਕਹਿਤੇ ਹੈ ਕਿਸਮਤ ਮਾਲਿਕ ਨੇ ਬਣਾਈ ਹੈ ਔਰ ਉਸਕੇ ਸਹਾਰੇ ਸਾਰਾ ਕੁਛ ਚਲੇਗਾ, ਤਾਂ ਫਿਰ ਹਮ ਕਿਉਂ ਡਰਦੇ ਹੈਂ? ਥੈਂਕ ਯੂ ਬਾਬਾ ਜੀ, ਦਇਆ ਮੇਂ ਰੱਖਣਾ ਸਰ। ਬਾਬਾ ਜੀ ਅਗਰ ਆਪਾਂ ਜ਼ਿੰਦਗੀ 'ਚ ਕਦੀ ਤਿੰਨ ਸੇਵਾ ਨਾ ਕੀਤੀ ਹੋਵੇ, ਨਾ ਭਜਨ ਆਪਾਂ ਨਾ ਕਦੀ ਸੇਵਾ ਕੀਤੀ ਹੋਵੇ, ਨਾ ਆਪਾਂ ਸਤਸੰਗ ਸੁਣਿਆ ਹੋਵੇ, ਨਾ ਹੀ ਕਦੀ ਆਪਾਂ ਦਾਨ ਪੁੰਨ ਕੀਤਾ, ਪਰ ਫਿਰ ਆਪਾਂ ਚੌਥੀ ਸੇਵਾ ਪੂਰੀ ਨਿਭਾਈ ਹੋਵੇ ਆਪਣੀ, ਕਿ ਆਪਾਂ ਨੂੰ ਕਾਮਯਾਬੀ ਮਿਲੂਗੀ ਜ਼ਿੰਦਗੀ 'ਚ ਪੂਰੀ? ਬੇਟਾ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨਾ, ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੇ ਤਿਸ ਪੂਰਨ ਕਾਮ। ਸੋ ਇਹ ਜਿਹੜੀਆਂ ਚੀਜ਼ਾਂ ਹੈਗਾ ਬੇਟਾ, ਪੁੰਨ ਦਾਨ ਕਰ ਲਿਆ, ਸਾਰਾ ਕੁਛ ਕਰ ਲਿਆ, ਚੰਗੇ ਕਰਮ ਬਣ ਗਏ, ਚੰਗੇ ਕਰਮ ਬਣ ਗਏ ਚੰਗੀ ਅਵਸਥਾ ਵਿੱਚ ਆ ਜਾਓਗੇ, ਚੰਗੀ ਅਵਸਥਾ ਵਿੱਚ ਆਏ ਜੇ ਫਿਰ ਇੰਦਰੀਆਂ ਦੇ ਭੋਗਾਂ 'ਚ ਲੱਗ ਗਏ, ਫਿਰ ਜਾ ਕੇ ਵਾਪਸ ਆਉਣਾ ਪਊਗਾ, ਇਹ ਚੱਕਰ ਤਾਂ ਚੱਲਦਾ ਰਹੂਗਾ। ਅਸੀਂ ਜੇ ਸਾਨੂੰ ਮੁਕਤੀ ਚਾਹੀਦੀ ਹੈ, ਅਸੀਂ 84 ਦੇ ਜੇਲ੍ਹ ਖਾਨੇ 'ਚੋਂ ਛੁਟਕਾਰਾ ਚਾਹੀਦਾ, ਉਹ ਤਾਂ ਹੀ ਹੋਊਗਾ ਜੇ ਆਪਾਂ ਨਾਮ ਦੀ ਕਮਾਈ ਵਿੱਚ ਲੱਗਾਂਗੇ, ਕਿਉਂਕਿ
ਸਾਡੇ ਅੰਦਰਲੀ ਸਫਾਈ ਕਰਨ ਵਾਸਤੇ ਸਾਨੂੰ ਨਾਮ ਦਾ ਸਹਾਰਾ ਚਾਹੀਦਾ ਹੈ। ਸ਼ਬਦ ਕਰਮ ਕੀ ਰੇਖ ਕਟਾਏ, ਸ਼ਬਦ ਸ਼ਬਦ ਸੇ ਜਾਈ ਮਿਲਾਏ। ਬਾਬਾ ਜੀ, ਮੇਰਾ ਦੂਜਾ ਕੁਐਸਚਨ ਇਹ ਆ ਕਿ ਅਗਰ ਕਿਸੇ ਦਾ ਐਕਸੀਡੈਂਟ ਹੋ ਜਾਵੇ, ਉਹਨੂੰ ਉਹਦੀ ਲੱਤ ਦੇ ਬਾਂਹ ਵਿੱਚ ਫ੍ਰੈਕਚਰ ਹੋ ਜਾਵੇ, ਤਾਂ ਡਾਕਟਰ ਉਹਨੂੰ ਕਹੇ ਤੂੰ ਨੋਨ ਵਿੱਚ ਖਾਣਾ ਹੈ, ਇਹ ਤੋਂ ਸਿਵਾ ਤੂੰ ਠੀਕ ਨਹੀਂ ਹੋ ਸਕਦਾ, ਤਾਂ ਕੀ ਉਹਨੂੰ ਖਾ ਲੈਣਾ ਚਾਹੀਦਾ? ਬਿਲਕੁਲ ਨਹੀਂ। ਅਗਰ ਜੇ ਇੱਕ ਦੋ ਅੱਧੀ ਵਾਰ ਖਾ ਵੀ ਲਵੇ ਗਲਤੀਆਂ, ਫਿਰ ਇਹ ਕੀ ਗੱਲ ਹੋਈ? ਅੱਧੀ ਨਾਲ ਗਲਤੀ ਦਾ, ਗਲਤੀ ਦੇ ਨਾਲ ਜੇ ਆਪਾਂ ਜ਼ਹਿਰ ਖਾ ਲਵਾਂਗੇ ਫਿਰ? ਨਹੀਂ, ਪਰ ਨਾਮ ਦਾ ਨਹੀਂ ਲਿੱਤਾ ਹੋਇਆ, ਪਹਿਲੋਂ ਦੀ ਗੱਲ ਆ। ਨਹੀਂ, ਪਹਿਲਾਂ ਬਾਅਦ ਦੀ ਗੱਲ ਨਹੀਂ ਬੇਟਾ, ਜ਼ਿੰਦਗੀ ਤੋਂ ਸਿੱਖੋ। ਹੁਣ ਜੋ ਹੋ ਗਿਆ ਉਹ ਤਾਂ ਹੋ ਗਿਆ, ਆਪਣਾ ਅਗਲਾ ਸਵਾਰ ਕੇ ਰੱਖੋ ਕਿ ਅੱਗੇ ਤੋਂ ਨਾ ਆਪਾਂ ਇਹੋ ਜਿਹਾ ਕੋਈ ਕੰਮ ਕਰੇ, ਠੀਕ ਹੈ ਨਾ। ਹੁਣ ਬੇਟਾ ਜਿਹੜੇ ਸਭ ਤੋਂ ਤਾਕਤਵਰ ਹੈ, ਹੁਣ ਹਾਥੀ ਹੈ, ਰਾਈਨੋਸਰਸ ਹੈ, ਇਹ ਸਾਰੀਆਂ ਉਹ ਸਾਰੇ ਵੈਜੀਟੇਰੀਅਨ ਹੈ, ਉਹਨਾਂ ਨੂੰ ਵੀ ਦੁੱਖ ਤਕਲੀਫ ਹੁੰਦੀ ਹੈ, ਮਗਰ ਇਹਦਾ ਇਹ ਮਤਲਬ ਤਾਂ ਨਹੀਂ ਕਿ ਉਹ ਕੰਪਰੋਮਾਈਜ਼ ਕਰਕੇ ਬਹਿ ਜਾਂਦੇ ਆ ਬੇਟਾ। ਇਹ ਇਨਸਾਨ ਦੀ ਫਿਤਰਤ ਹੈ ਕਿ ਆਸਾਨ ਤਰੀਕਾ ਲੈਂਦਾ ਹੈਗਾ। ਪਹਿਲੇ ਜ਼ਮਾਨੇ 'ਚ ਕਿੱਥੇ ਕੋਈ ਖਾਂਦਾ ਹੁੰਦਾ ਸੀ? ਪਹਿਲਾਂ ਤਾਂ ਘਰ ਵੜਨ ਹੀ ਨਹੀਂ ਦਿੰਦੇ ਸੀਗੇ। ਨਹੀਂ, ਥੋੜ੍ਹੀ ਦੇਰ ਦੀ ਗੱਲ, ਯਾਨੀ ਕਿ ਹੋ ਗਏ 15 ਸਾਲ ਹੋ ਗਏ ਗੱਲ ਨੂੰ। ਉਹ ਹਲਦੀ ਖਾਇਆ ਕਰੋ, ਹਲਦੀ ਵਿੱਚ ਜ਼ਿਆਦਾ ਤਾਕਤ ਹੈ ਬਜਾਏ ਇਹਦੇ ਕਿ ਦੂਜੀਆਂ ਚੀਜ਼ਾਂ ਖਾਣ ਨਾਲ। ਠੀਕ ਹੈ ਬਾਬਾ ਜੀ, ਆਪਣੀ ਦਇਆ ਹਮੇਸ਼ਾ ਬਣਾਏ ਰੱਖਿਓ ਬਸ। ਇੱਕ ਹਕੂਕ ਸੇ ਦਿਲ ਮੇਂ ਹੋਤੀ ਹੈ, ਜਬ ਦਰਦ ਦਿਲੋਂ ਮੇਂ ਹੋਤਾ ਹੈ, ਮੈਂ ਰਾਤੋਂ ਕੋ ਰੋਤਾ ਹੂੰ ਜਬ ਸਾਰਾ ਆਲਮ ਸੋਤਾ ਹੈ। ਬਾਬਾ ਜੀ, ਅੰਦਰ ਸੇ ਤੜਫ ਔਰ ਵਿਰਾਗ ਇਤਨੀ ਆ ਚੁੱਕੀ ਹੈ ਕਿ ਇੱਕ ਮੁਕਾਮ ਪੇ ਮੈਂ ਆ ਕੇ ਰੁਕ ਗਿਆ ਹੂੰ। ਅਬ ਆਪਕੇ ਔਰ ਮੇਰੇ ਬੀਚ ਮੇਂ ਅਬ ਕੁਛ ਨਹੀਂ ਰਹਿ ਗਿਆ ਹੈ, ਅਬ ਸਿਰਫ ਆਪਨੇ ਮੇਰੀ ਮਦਦ ਕਰਨੀ ਹੈ, ਆਪਨੇ ਮੁਝੇ ਅਪਣਾਉਣਾ ਹੈ। ਬੇਟਾ ਸਾਨੂੰ ਨਾ, ਜੇ ਆਪਾਂ ਭਜਨ ਸਿਮਰਨ ਕਰਾਂਗੇ, ਆਪਾਂ ਅਵਸਥਾ ਇਹੋ ਜਿਹੀ ਲਿਆਉਣੀ ਹੈ ਜਿੱਥੇ ਕੋਈ ਮੰਗ ਨਾ ਰਹੇ ਸਾਡੀ, ਭਾਵੇਂ ਮਾਲਕ ਨੂੰ ਮੰਗਣਾ ਇਹ ਵੀ ਮੰਗ ਹੈ, ਅਸੀਂ ਇਸ ਤੋਂ ਵੀ ਉੱਤੇ ਉੱਠਣਾ, ਕਿਉਂਕਿ ਆਪਾਂ ਨੂੰ ਤਾਂ ਉਹੀ ਚਾਹੀਦਾ ਜੋ ਉਹ ਦੇਊਗਾ, ਠੀਕ ਹੈ ਨਾ। ਆਪਾਂ ਸਾਰਿਆਂ ਨੇ ਸਰਦਾਰ ਬਹਾਦਰ ਦੀ ਕਹਾਣੀ ਸੁਣੀ ਹੈ ਨਾ, ਕਿ ਉਹ ਵੱਡੇ ਮਹਾਰਾਜ ਜੀ ਤੋਂ ਨਿਯੋਤਾ ਲੈ ਕੇ ਜਾਂਦੇ ਹੁੰਦੇ ਸੀਗੇ ਇੱਕ ਪੀਰ ਦੇ ਕੋਲ। ਇੱਕ ਦਿਨ ਉਹ ਪੀਰ ਇੰਨਾ ਖੁਸ਼ ਹੋਇਆ, ਉਹਨੇ ਕਿਹਾ ਕਿ ਸਰਦਾਰ ਆ ਜੱਫੀ ਪਾ ਲਾ, ਮੈਂ ਤੈਨੂੰ ਰੰਗ ਦੇਊਂਗਾ। ਉਹਨਾਂ ਨੇ ਕਿਹਾ ਨਾ ਰੰਗੀ, ਜਦੋਂ ਮੇਰਾ ਮੁਰਸ਼ਦ ਚਾਹੂਗਾ ਉਦੋਂ ਰੰਗੂਗਾ। ਸੋ ਇਸ ਕਰਕੇ ਆਪਾਂ ਨਹੀਂ ਕਿਸੇ ਤੋਂ ਕੁਛ ਵੀ ਮੰਗਣਾ ਬੇਟਾ। ਜਿੱਦਣ ਮਾਲਕ, ਦੇਖੋ ਬੇਟਾ, ਜੋ ਆਪਣੇ ਹੱਕ ਦੀ ਦੌਲਤ ਹੈ ਨਾ, ਆਪਾਂ ਨੂੰ ਮਿਲੂਗੀ, ਕਿਸੇ ਹੋਰ ਨੂੰ ਨਹੀਂ ਮਿਲ ਸਕਦੀ। ਸਿਰਫ ਉਹ ਇਸ ਇੰਤਜ਼ਾਰ ਵਿੱਚ ਹੈ, ਜਿਵੇਂ ਮਾਂ ਬਾਪ ਚਾਹੁੰਦੇ ਹੈ ਕਿ ਬੱਚੇ ਜੋ ਉਹਨਾਂ ਨੂੰ ਮਿਲ ਰਿਹਾ ਉਹਦੀ ਕਦਰ ਕਰਨ। ਕਦਰ ਹੋਊਗੀ ਤਾਂ ਸੰਭਾਲ ਸਕਦੇ ਆ, ਕਦਰ ਨਹੀਂ ਹੋਊਗੀ ਤਾਂ ਬਰਬਾਦ ਕਰਕੇ ਬਹਿ ਜਾਣਗੇ। ਜਿੱਦਣ ਸਾਨੂੰ ਉਹਦੀ ਕਦਰ ਪੈ ਗਈ ਨਾ, ਔਰ ਅਸੀਂ ਸਾਡਾ ਹਾਜ਼ਮਾ ਇੰਨਾ ਹੋ ਗਿਆ ਕਿ ਅਸੀਂ ਉਹਨੂੰ ਸੰਭਾਲ ਸਕਦੇ ਹਾਂ, ਉਹ ਫਿਰ ਇੱਕ ਹੱਥ ਨਾਲ ਨਹੀਂ ਦੇਊਗਾ, ਬੁੱਕਾਂ ਭਰ ਕੇ ਦੇਊਗਾ। ਆਪਕਾ ਦੀਦਾਰ ਕਰਨਾ ਮੇਰੀ ਮਜਬੂਰੀ ਹੈ, ਆਪਕਾ ਦੀਦਾਰ ਕਰਨਾ ਮੇਰੀ ਮਜਬੂਰੀ ਹੈ, ਤੁਝੇ ਰੋਜ਼ ਰੋਜ਼ ਤੱਕਣਾ ਇਹ ਵੀ ਜ਼ਰੂਰੀ ਹੈ, ਪਿਆਰ ਨਾਲ ਇੱਕ ਵਾਰੀ ਵੇਖ ਲਿਆ ਕਰ, ਬਿਮਾਰਾਂ ਨੂੰ ਸ਼ਫਾ ਮਿਲ ਜਾਂਦੀ ਹੈ। ਬਾਬਾ ਜੀ, ਸਭ ਤੋਂ ਪਹਿਲੇ ਤੋਂ ਆਪਕਾ ਸ਼ੁਕਰੀਆ ਅਦਾ ਕਰਨਾ ਚਾਹਤਾ ਹੂੰ ਕਿ ਡੇਰੇ ਮੇਂ ਰਹਿ ਕੇ ਔਰ ਸੇਵਾ ਕਰਨਾ, ਇਸਕਾ ਸਭਸੇ ਬੜਾ ਸੌਭਾਗਿਆ ਆਪਨੇ ਦੀਆ ਹੈ ਮੁਝੇ ਔਰ ਮੇਰੀ ਫੈਮਿਲੀ ਕੋ। ਬਾਬਾ ਜੀ, ਜਬ ਭਜਨ ਸਿਮਰ ਮੇਂ ਬੈਠਤਾ ਹੂੰ, ਉਸਮੇਂ ਇਹ ਹੈ ਕਿ ਇਨੀਸ਼ੀਅਲੀ ਤੋ ਜੋ ਮੇਰਾ ਮਨ ਹੈ ਵੋ ਟਿਕ ਜਾਤਾ ਹੈ, ਕੁਛ ਟਾਈਮ ਬਾਅਦ ਧਿਆਨ ਇੱਧਰ ਸੇ ਉੱਧਰ ਭਾਗਨਾ ਸਟਾਰਟ ਹੋ ਜਾਤਾ ਹੈ, ਤੋ ਉਸਕੇ ਲੀਏ ਆਪ ਕੁਛ ਰਾਸਤਾ ਬਤਾਈਏ ਕੈਸੇ, ਮਤਲਬ ਧਿਆਨ ਕੋ ਜੈਸੇ ਆਪ ਕਹਤੇ ਹੈ ਇਕੱਤ੍ਰਿਤ ਕਰੇ ਇੱਕ ਜਗ੍ਹਾ ਇਕੱਠਾ ਕਰੇ, ਤੋ ਉਸਕੇ ਲੀਏ ਮੈਂ ਜਸਟ ਆਪਸੇ ਇੱਕ ਪੁੱਛਣਾ ਚਾਹਤਾ ਹੂੰ। ਪ੍ਰੈਕਟਿਸ ਬੇਟਾ, ਰੋਜ਼ਮਰਾ ਜਬ ਹਮ ਬੈਠੇਂਗੇ ਨਾ, ਮਨ ਕੋ ਹਮਨੇ ਆਦਤ ਡਾਲੀ ਹੋਈ ਹੈ, ਮਨ ਆਪਣੀ ਆਦਤ ਸੇ ਮਜ਼ਬੂਰ ਹੈ। ਇਸ ਵਕਤ ਮਨ ਕੋ ਯੇ ਆਦਤ ਪੜੀ ਹੋਈ ਹੈ ਕਿ ਇੱਕ ਵਕਤ ਮੇਂ ਦੋ ਤਿੰਨ ਚੀਜ਼ੇ ਸੋਚਤਾ ਹੈ, ਕਭੀ ਧਿਆਨ ਕਹੀਂ ਜਾਤਾ ਹੈ, ਕਭੀ ਕਹੀਂ ਜਾਤਾ ਹੈ। ਅਬ ਭਜਨ ਸਿਮਰਨ ਕੇ ਵਕਤ ਆਪ ਚਾਹਤੇ ਹੋ ਕਿ ਵੋ ਇਕਾਗਰ ਹੋ ਜਾਏ, ਤੋ ਵਕਤ ਤੋ ਲੱਗੇਗਾ ਨਾ। ਅਬ ਜਿਸ ਚੀਜ਼ ਕੀ ਹਮ ਰੋਜ਼ਮਰਾ ਜ਼ਿੰਦਗੀ ਮੇਂ ਆਦਤ ਕਰੇਂਗੇ ਵੋ ਕਾਮ ਆਸਾਨ ਹੋ ਜਾਏਗਾ, ਜਿਸ ਕੀ ਆਦਤ ਨਹੀਂ ਹੈ ਵੋ ਮੁਸ਼ਕਿਲ ਲੱਗੇਗਾ। ਜੀ ਬਾਬਾ ਜੀ, ਕੰਸਟਰਕਸ਼ਨ ਐਕਟੀਵਿਟੀਜ਼ ਤਰ੍ਹਾਂ ਜ਼ਿਆਦਾ ਭਾਗਦਾ ਹੈ ਐਕਚੁਲੀ ਨਾ, ਤੋ ਜਦ ਵੀ ਧਿਆਨ ਪੇ ਬੈਠਤੇ ਤੋ ਮਤਲਬ ਇਕੱਠਾ ਕਰਨਾ ਮੁਸ਼ਕਿਲ ਹੋ ਜਾਤਾ ਹੈ ਕਾਫੀ ਜ਼ਿਆਦਾ। ਨਹੀਂ ਵੋ ਬੇਟਾ ਦੇਖੋ, ਪਹਿਲੇ ਦਿਨ ਗਾੜੀ ਚਲਾਨੀ ਥੀ ਤੋ ਕਿਤਨਾ ਮੁਸ਼ਕਿਲ ਲੱਗਤਾ ਥਾ। ਜੀ ਮਗਰ ਆਜ ਹੱਥ ਵੀ ਆਪਣੇ ਆਪ ਹਿਲਤਾ ਹੈ, ਬਾਤ ਵੀ ਕਰ ਸਕਤੇ ਹੈ, ਸ਼ੁਰੂ ਮੇਂ
हम कहते थे बात मत कर मेरे से एक्सीडेंट हो जाएगा, ध्यान देना पड़ता था कि एक्सेलरेटर कौन सा है, क्लच कौन सा है, ब्रेक कौन सी है जी। मगर प्रैक्टिस के साथ वही काम आसान हो गए ना जी। तो रोजमर्रा जिंदगी में रोज बैठेंगे, प्रैक्टिस होगी, ये काम भी आसान हो जाता। बाबा जी फैमिली पे ध्यान में रखना जी, आपने आज तक मेरा साथ दिया, हमेशा ही मेरी फैमिली, वाइफ, सभी पे सर, पूरी फैमिली पे। माय फादर हैज डायग्नोस्ड हिम विद कैंसर इन 2011 एंड सिंस देन वी आर डूइंग हिज सेवा एंड मोर ऑफन वी हैव टू मेक सैक्रिफाइसेस इन आवर करियर एंड प्रोफेशनल लाइफ एंड इस टाइम उन्होंने भी साड़ी बहुत जरूरत है और असं भी अपने करियर की शुरुआत हाँ तो आई मीन डायलमा आपां नूं इस डायलमा नाल किदां डील करना चाहिए बेटा। वेयर कैंसर इज कंसर्न एज मच एज द मेडिसिन व्हाट यू नीड इज पॉजिटिविटी, ठीक है ना। नाउ देयर टू थिंग्स, मेडिसिन्स कैन ओनली सप्रेस, दे कांट ट्रीट। ट्रीटमेंट विल टेक प्लेस फ्रॉम विद इन इफ यू आर पॉजिटिव। अगर हम विश्वास रखेंगे, मालिक के हुक्म में रहेंगे, अपने आप हम सब चीज़ों का सामना कर सकते हैं। बच्चों का फर्ज बनता है माँ बाप की देखभाल करना, मगर दूसरी तरफ एक थोड़ा सा प्रैक्टिकल भी हमें सोचना पड़ेगा बेटा। सो बिटवीन द फैमिली मेंबर्स यू कैन डिसाइड, एक बार एक आ गया, एक बार एक आ गया, फिर कोई और आ गया बेटा, प्रैक्टिकली ले। भाई दूसरा ये है कि मैं मेहनत बहुत करता है पर मैं सक्सेसफुल नहीं हुंदा। जल्दबाजी ना करो, किसी नूं सक्सेस पहला मिल जाती है, किसी नूं बाद च मिलती है। ਆਪਾਂ ਨੂੰ ਉਦੋਂ ਚਾਹੀਦੀ ਹੈ ਜਦੋਂ ਮਹਾਰਾਜ ਜੀ ਸਮਝਣ ਕਿ ਅਸੀਂ ਸੰਭਾਲ ਸਕਾਂਗੇ। ਲਰਨ ਟੂ ਸਪੇਸ ਯੋਰ ਸੈਲਫ ਆਊਟ ਬੇਟਾ, ਜਲਦਬਾਜ਼ੀ ਨਾ ਕਰੋ। ਅੱਜ ਕੱਲ੍ਹ ਦੇ ਬੱਚੇ ਜਲਦਬਾਜ਼ੀ ਕਰਦੇ ਆ ਸਾਰਾ ਕੁਛ, ਪੈਸਾ ਜਲਦੀ ਆ ਜਾਏ, ਜਲਦੀ ਵਿਆਹ ਹੋ ਜਾਏ, ਜਲਦੀ ਡਾਇਵੋਰਸ ਹੋ ਜਾਏ, ਸਾਰਾ ਕੁਛ ਜਲਦੀ ਹੋ ਜਾਏ। ਸੋ ਇਸ ਕਰਕੇ ਕਦਰ ਕਰੋ ਬੇਟਾ, ਮਿਹਨਤ ਕਰੋ, ਕਦਰ ਕਰੋ। ਜਿੰਨੀ ਕਦਰ ਕਰੋਗੇ ਬੇਟਾ, ਆਪਣੇ ਆਪ ਉਸ ਮੁਕਾਮ 'ਤੇ ਮਾਲਕ ਖੁਦ ਲੈ ਕੇ ਜਾਊਗਾ। ਤੁਹਾਨੂੰ ਤਰਸ ਨਹੀਂ ਆਉਂਦਾ ਸਾਡੇ ਤੇ? ਤੁਹਾਨੂੰ ਨਹੀਂ ਆਉਂਦਾ ਮੇਰੇ ਤੇ? ਅਸੀਂ ਵੀ ਤਾਂ ਪੂਰਾ ਟਾਈਮ ਦੇ ਹੀ ਰਹੇ ਹਾਂ। ਅਸੀਂ ਵੀ ਤਾਂ ਪੂਰਾ ਟਾਈਮ ਦੇ ਰਹੇ ਹਾਂ ਬੇਟਾ। ਜਿੱਦਣ ਪੂਰਾ ਟਾਈਮ ਦਿਓਗੇ ਫਿਰ ਇੱਥੇ ਖੜੇ ਹੋ ਕੇ ਸਵਾਲ ਨਹੀਂ ਪੁੱਛਾਂਗੇ। ਪਰ ਐਪਰੀਸ਼ੀਏਟ ਤਾਂ ਕਰਦੇ ਕਰੋ ਬੇਟਾ। ਸਕੂਲ ਵਿੱਚ ਨਾ ਬੱਚਾ ਹੋਵੇ, ਉਹਨੂੰ ਜ਼ਿਆਦਾ ਸ਼ਾਬਾਸ਼ੀ ਮਿਲੇ ਨਾ, ਤਾਂ ਉਹ ਓਵਰ ਕੌਨਫੀਡੈਂਟ ਹੋ ਜਾਂਦਾ, ਫਿਰ ਉਹ ਪੜ੍ਹਾਈ ਬੰਦ ਕਰ ਦਿੰਦਾ। ਇਸ ਕਰਕੇ ਜਿੰਨਾ ਚਿਰ ਉਹ ਆਪਣੇ ਲਕਸ਼ ਤਿੱਕਰ, ਮੁਕਾਮ ਤਿੱਕਰ ਨਹੀਂ ਪਹੁੰਚਦਾ, ਜ਼ਿਆਦਾ ਸ਼ਾਬਾਸ਼ ਨਹੀਂ ਦੇਈਦੀ ਹੁੰਦੀ। ਡਿਸਟਰੈਕਸ਼ਨਸ ਬਹੁਤ ਹੁੰਦੀਆਂ ਕਈ ਵਾਰ, ਜਿਹੜੀ ਭਜਨ ਸਿਮਰਨ 'ਚ ਬੜੀ ਰੁਕਾਵਟ ਕਰਦੀਆਂ ਨੇ। ਨਹੀਂ ਬੇਟਾ, ਫਿਰ ਤੁਸੀਂ ਕਹਿੰਦੇ ਹੋ ਕਿ ਇੱਕ ਪਾਸੇ ਅਸੀਂ ਤਾਂ ਕਰਦੇ ਹਾਂ ਪੂਰਾ, ਹੁਣ ਇਹੀ ਤਾਂ ਗੱਲ ਹੈ ਨਾ ਕਿ ਜੇ ਆਪਾਂ ਦੋ ਕਦਮ ਅੱਗੇ ਚੁੱਕਾਂਗੇ ਔਰ ਇੱਕ ਕਦਮ ਪਿੱਛੇ ਚੱਕਾਂਗੇ ਤਾਂ ਕਿਵੇਂ ਆਪਣਾ ਕੰਮ ਬਣੂਗਾ ਬੇਟਾ? ਰਹਿਮਤ ਕਰ ਦਿਓ ਨਾ ਹੋਵੇ ਬੇਟਾ। ਨਹੀਂ, ਇਹ ਤਾਂ ਜ਼ਿੰਦਗੀ ਦਿੱਤੀ ਹੈ ਸਿੱਖਣ ਵਾਸਤੇ। ਜਿੰਨਾ ਚਿਰ ਇਨਸਾਨ ਸਿੱਖਦਾ ਨਹੀਂ ਔਰ ਖੁਦ ਗਲਤੀ ਕਰਕੇ ਨਹੀਂ ਸਿੱਖਦਾ, ਕੋਈ ਸਿਖਾ ਨਹੀਂ ਸਕਦਾ ਉਹਨੂੰ। ਇਹ ਲਫਜ਼ਾਂ ਦਾ ਖੇਲ ਨਹੀਂ ਗਾ, ਇਹ ਕਰਨੀ ਦਾ ਖੇਲ ਹੈ ਬੇਟਾ। ਜਿੰਨਾ ਚਿਰ ਆਪ ਤੁਸੀਂ ਮਰਜ਼ੀ ਕਿਸੇ ਨੂੰ ਕੋਈ ਚੀਜ਼ ਸਮਝਾ ਦਿਓ, ਜਿੰਨਾ ਚਿਰ ਉਹਦੀ ਹੱਡ ਬੀਤੀ ਨਹੀਂ ਨਾ ਹੁੰਦੀ, ਉਹ ਨਹੀਂ ਸਿੱਖਦਾ। ਸੋ ਇਸ ਕਰਕੇ ਸਿੱਖੋ ਜ਼ਿੰਦਗੀ ਤੋਂ। ਜੇ ਜ਼ਿੰਦਗੀ ਤੋਂ ਆਪਾਂ ਸਿੱਖਾਂਗੇ, ਮਾਲਕ ਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਪਰ ਪ੍ਰੋਬਲਮ ਇਹੀ ਹੈ ਕਿ ਬੇਟਾ ਇਨਸਾਨ ਸਿੱਖਦਾ ਨਹੀਂ। ਗਲਤੀਆਂ ਬਹੁਤ ਹੋਈਆਂ, ਅੱਗੇ ਦੇਖੋ ਬੇਟਾ, ਪਿੱਛੇ ਮੁੜ ਕੇ ਨਾ ਦੇਖੋ। ਹੋ ਗਿਆ ਹੋ ਗਿਆ, ਉਹਨਾਂ ਨੂੰ ਬਸ ਓਨਾ ਹੀ ਯਾਦ ਰੱਖੋ ਕਿ ਆਪਾਂ ਦੁਬਾਰਾ ਨਾ ਦੁਹਰਾਈਏ, ਪਰ ਅੱਗੇ ਦੇਖੋ। ਭਜਨ ਸਿਮਰਨ ਕਰਨ ਦੀ ਹਿੰਮਤ ਦੇਣਾ ਬਾਬਾ ਜੀ। ਤੂੰ ਤਾਂ ਕਹਿੰਦੀ ਸੀ ਮੈਂ ਬਹੁਤ ਕਰਦੀ ਹਾਂ। ਕਰਦੀ ਤਾਂ ਹੈਗੀ ਹਾਂ, ਪਰ ਕਈ ਵਾਰ ਹੈ, ਕਈ ਵਾਰ ਬਹੁਤ ਦਿਮਾਗ 'ਚ ਚੀਜ਼ਾਂ ਘੁੰਮਦੀਆਂ ਰਹਿੰਦੀਆਂ, ਮਤਲਬ ਜਿਹਦੀ ਵਜ੍ਹਾ ਕਰਕੇ ਧਿਆਨ ਨਹੀਂ ਲੱਗ ਪਾਉਂਦਾ ਪ੍ਰੋਪਰ। ਇਸੇ ਕਰਕੇ ਬੇਟਾ ਆਪਾਂ ਨਾ ਆਪਣੀ ਜ਼ਿੰਦਗੀ 'ਚ ਦੇਖਣਾ ਕਿ ਸਾਡਾ ਲਕਸ਼ ਕੀ ਹੈ ਔਰ ਪ੍ਰਾਇਓਰਟੀਜ਼ ਕੀ ਹੈ। ਤਾਂ ਜੇ ਆਪਾਂ ਮਾਲਕ ਨੂੰ ਸਭ ਤੋਂ ਅੱਗੇ ਰੱਖਾਂਗੇ, ਆਪਣੇ ਆਪ ਸਾਰਾ ਕੁਛ ਠੀਕ ਹੋ ਜਾਊਗਾ ਬੇਟਾ। ਹਿੰਮਤ ਦੇਣਾ ਬਾਬਾ ਜੀ। ਬਾਬਾ ਜੀ ਇਹ ਦੁਨੀਆ ਬਣਾਈ ਹੀ ਕਿਉਂ ਗਈ, ਕੀ ਲੋੜ ਸੀ? ਬਸ ਤੂੰ ਇਹ ਸਵਾਲ ਕੀ ਕਿਉਂ ਪੁੱਛਿਆ, ਕੀ ਲੋੜ ਸੀ? ਆਪਦੀ ਥਿੰਕਿੰਗ ਆ ਕੇ ਇੱਥੇ ਰੁਕ ਜਾਂਦੀ ਹੈ, ਹੈ ਸੋਚ ਇੱਥੇ ਆ ਕੇ ਰੁਕ ਜਾਂਦੀ ਹੈ। ਆਪਾਂ ਮਨ ਨੂੰ ਕਾਬੂ ਕਰਨਾ, ਆਪਾਂ ਮਨ ਦੇ ਅਧੀਨ ਹੋ ਕੇ ਨਹੀਂ ਚੱਲਣਾ। ਜਿਹਨੇ ਵੀ ਸ੍ਰਿਸ਼ਟੀ ਬਣਾਈ ਉਹਨੇ ਤਾਂ ਬਹੁਤ ਸੋਹਣਾ ਬਣਾਇਆ ਬੇਟਾ। ਮਾਲਕ ਦੀ ਕੋਈ ਵੀ ਚੀਜ਼ ਬਣਾਈ ਹੋਈ ਮਾੜੀ ਨਹੀਂ ਗੀ, ਇਹਨੂੰ ਮਾੜਾ ਅਸੀਂ ਕਰ ਦਿੰਦੇ ਹਾਂ ਬੇਟਾ।
ਆ ਹੁਣ ਜਿਵੇਂ ਬਿਮਾਰੀ ਆਈ ਹੈ, ਤਬਾਹੀ ਮੱਚ ਰਹੀ ਹੈ, ਇਨਸਾਨ ਦੀ ਬਣਾਈ ਹੋਈ ਹੈ, ਕੋਈ ਕੁਦਰਤ ਦੀ ਤਾਂ ਬਣਾਈ ਹੋਈ ਨਹੀਂ ਗੀ। ਸੋ ਇਸ ਕਰਕੇ ਬੇਟਾ ਚੰਗਾ ਔਰ ਮਾੜਾ ਇਨਸਾਨ ਕਰਦਾ, ਨਾ ਕਿ ਮਾਲਕ। ਮਾਲਕ ਨੇ ਤਾਂ ਹਰ ਇੱਕ ਚੀਜ਼ ਇੱਕ ਮਕਸਦ ਦੇ ਨਾਲ ਸੋਚ ਕੇ ਬਣਾਈ ਸੀ, ਆਪਾਂ ਸਮਝ ਨਹੀਂ ਪਾਏ। ਸੋ ਇਸ ਕਰਕੇ ਆਪਾਂ ਤਾਂ ਬੇਟਾ, ਸਾਡੇ ਵਿੱਚ ਉਹ ਅਕਲ ਨਹੀਂ ਗੀ ਹਲੇ, ਸਾਡੇ ਵਿੱਚ ਉਹ ਇੰਨਾ ਦਿਮਾਗ ਵੀ ਨਹੀਂ ਕਿ ਅਸੀਂ ਇਹਨਾਂ ਉਸ ਮਾਲਕ ਦੀ ਕਰਨੀ ਨੂੰ ਸਮਝ ਸਕੀਏ। ਜਿੰਨਾ ਚਿਰ ਆਪਾਂ ਉਸ ਮੁਕਾਮ 'ਤੇ ਨਹੀਂ ਨਾ ਪਹੁੰਚਾਂਗੇ। ਹੁਣ ਛੋਟਾ ਬੱਚਾ ਤੁਹਾਡੀ ਗੱਲਾਂ ਨੂੰ ਸਮਝ ਸਕਦਾ ਬੇਟਾ? 4-5 ਸਾਲ ਦਾ ਬੱਚਾ ਜੇ ਉਹ ਕਹੇ ਜੀ ਮੈਨੂੰ ਸਮਝਾਓ ਸਾਰਾ ਕੁਛ, ਉਹਦੀ ਸਮਝ 'ਚ ਆਊਗਾ ਕੁਛ ਨਹੀਂ। ਸੋ ਇਸ ਕਰਕੇ ਜਿੰਨਾ ਚਿਰ ਆਪਾਂ ਉਹਦੀ ਅਵਸਥਾ ਤੀਕਰ ਨਹੀਂ ਪਹੁੰਚਾਂਗੇ, ਕਿੱਥੋਂ ਸਮਝਾਂਗੇ ਚੀਜ਼ ਨਾ ਬੇਟਾ? ਇਸ ਵਕਤ ਸਾਡੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਜੋ ਵੀ ਅਸੀਂ ਸਮਝਦੇ ਹਾਂ ਕਿ ਵਿਛੋੜਾ ਹੋਇਆ, ਉਹਨੂੰ ਪੂਰਾ ਕਰੀਏ, ਬਜਾਏ ਇਹਦੇ ਕਿ ਆਪਾਂ ਉਹਨੂੰ ਪੁੱਛਣਾ ਸ਼ੁਰੂ ਕਰ ਦਈਏ ਕਿ ਤੂੰ ਕਿਉਂ ਭੇਜਿਆ ਸੀ। ਹੁਣ ਜਿਵੇਂ ਮਾਂ ਬਾਪ ਬੱਚੇ ਨੂੰ ਪੜ੍ਹਾਈ ਵਾਸਤੇ ਭੇਜਦੀ ਹੈ, ਚੰਗਾ ਕਰਕੇ ਭੇਜਦੇ ਆ ਬੇਟਾ। ਹਾਂਜੀ, ਹੁਣ ਬੱਚਾ ਉੱਥੇ ਜਾ ਕੇ ਉੱਥੇ ਹੀ ਰਹਿ ਜਾਂਦਾ, ਵਾਪਸ ਨਹੀਂ ਆਉਂਦਾ। ਮਾਂ ਬਾਪ ਨੇ ਤਾਂ ਕਿਸੇ ਕਾਰਜ ਵਾਸਤੇ ਭੇਜਿਆ ਸੀ ਨਾ ਜੀ। ਓਕੇ, ਥੈਂਕ ਯੂ ਬਾਬਾ ਜੀ। ਮੈਂ ਇਸ ਟਾਈਮ ਸਟੱਡੀ ਕਰਦਾ ਪਿਆ, ਬਟ ਘਰੇ ਕਈ ਵਾਰੀ ਇਹੋ ਜਿਹੀ ਪ੍ਰੋਬਲਮ ਆ ਜਾਂਦੀ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਮੈਨੂੰ ਸਟੱਡੀ ਨਹੀਂ ਕਰਨੀ ਚਾਹੀਦੀ, ਜੋਬ ਕਰਨੀ ਚਾਹੀਦੀ ਹੈ। ਅਤੇ ਮੈਨੂੰ ਉਹ ਰਹਿਣ ਦੇ, ਤੂੰ ਪਹਿਲਾਂ ਪੜ੍ਹਾਈ ਕਰ ਲਾ, ਮੈਨੂੰ ਐਂ ਲੱਗਦਾ ਹੈਗਾ। ਹਾਂ, ਤੂੰ ਰਹਿਣ ਦੇ ਮੈਨੂੰ, ਉਹਨੂੰ ਪਹਿਲਾਂ ਪੜ੍ਹਾਈ ਕਰ ਲੈ ਬੇਟਾ। ਥੋੜ੍ਹੀ ਜਿਹੀ ਬੇਸਿਕ ਕੁਆਲੀਫਿਕੇਸ਼ਨ ਤਾਂ ਚਾਹੀਦੀ ਹੈ ਨਾ? ਜਿੰਨਾ ਚਿਰ ਉਹ ਬੇਸਿਕ ਕੁਆਲੀਫਿਕੇਸ਼ਨ ਆਪਣੀ ਪੂਰੀ ਨਹੀਂ ਹੋਊਗੀ ਤਾਂ ਨੌਕਰੀ ਕੌਣ ਦੇਊਗਾ ਬੇਟਾ? ਸੋ ਇਹ ਠੀਕ ਹੈ, ਇਸ ਵਕਤ ਵਿੱਚ ਜਵਾਨੀ ਵਿੱਚ ਸਾਡਾ ਧਿਆਨ ਦੂਜੇ ਪਾਸੇ ਹੁੰਦਾ, ਪੜ੍ਹਾਈ ਵੱਲ ਨਹੀਂ ਹੁੰਦਾ। ਮਗਰ ਬੇਟਾ ਬਿਹਤਰ ਇਹੀ ਹੈ ਕਿ ਇਸ ਵਕਤ ਥੋੜ੍ਹੀ ਜਿਹੀ ਮਿਹਨਤ ਕਰਕੇ ਆਪਾਂ ਅੱਗੇ ਜਾ ਕੇ ਮੌਜ ਕਰੀਏ। ਜੇ ਇਸ ਵਕਤ ਅਣਗਹਿਲੀ ਹੋਊਗੀ, ਸਾਰੀ ਉਮਰ ਆਪਾਂ ਨੂੰ ਮਿਹਨਤ ਕਰਨੀ ਪਊਗੀ। ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰੀ, ਉਹਦੇ ਭਜਨ ਸਿਮਰਨ ਕਰਾ ਲਈ। ਬਾਬਾ ਜੀ ਤੁਸੀਂ ਬੜੀਆਂ ਰਹਿਮਤਾਂ ਕਰਦੇ ਹੋ, ਅਸੀਂ ਸਮਝ ਹੀ ਨਹੀਂ ਪਾਉਂਦੇ। ਬੇਟਾ ਮੈਂ ਕੀ ਰਹਿਮਤਾਂ ਕਰਦਾ, ਸੇਵਾ ਤੁਸੀਂ ਕਰਦੇ ਹੋ, ਧੁੱਪ ਵਿੱਚ ਤੁਸੀਂ ਸਾਰੇ ਜਾ ਕੇ ਲੱਗੇ ਹੋਏ ਹੋ। ਸੋ ਇਹ ਤਾਂ ਤੁਹਾਡੀ ਆਪਣੀ ਕਰਨੀ ਹੈ ਬੇਟਾ, ਇਹ ਤਾਂ ਤੁਹਾਡੀ ਵਡਿਆਈ ਹੈ ਕਿ ਤੁਸੀਂ ਮੇਰਾ ਨਾਂ ਅੱਗੇ ਲਾ ਦਿੰਦੇ ਹੋ, ਮਗਰ ਸੇਵਾ ਤਾਂ ਤੁਸੀਂ ਕਰਦੇ ਹੋ ਬੇਟਾ। ਬੇਟਾ ਆਪਾਂ ਕਦੇ ਵੀ ਨਹੀਂ ਐਂ ਸੋਚਣਾ, ਆਪਾਂ ਮਾਲਕ ਦੇ ਬੱਚੇ ਹਾਂ ਬੇਟਾ, ਉਹ ਪਰਮ ਪਿਤਾ ਸਾਡਾ ਅਕਾਲ ਪੁਰਖ, ਆਪਾਂ ਬਸ ਉਹਨੂੰ ਹੀ ਖੁਸ਼ੀ ਹਾਸਲ ਕਰਨੀ ਹੈ ਜਿੰਨਾ ਸਾਡੇ ਤੋਂ ਹੁੰਦਾ ਹੈ। ਉਹਨੂੰ ਅਵਸਥਾ ਪਤਾ ਸਾਡੇ ਸਾਰਿਆਂ ਦੀ ਕਿ ਕਿੰਨੇ ਯੋਗ ਹੈ, ਆਪਾਂ ਜੇ ਆਪਣੇ ਵੱਲੋਂ ਕਰਾਂਗੇ ਬਾਕੀ ਆਪਣੇ ਆਪ ਕਰਵਾਊਗਾ। ਆਪਣਾ ਪ੍ਰੇਮ ਬਖਸ਼ ਲਓ ਬਾਬਾ ਜੀ। ਕੋਈ ਬਾਬਾ ਜੀ ਮੇਰਾ ਕੋਈ ਸਵਾਲ ਨਹੀਂ ਹੈ, ਬਹੁਤ ਸ਼ੁਕਰ ਹੈ ਸੱਚੇ ਪਾਤਸ਼ਾਹ, ਮੈਨੂੰ ਪਿਆਰ ਦਿਓ ਜੀ, ਬੇਨਤੀ ਹੈ ਪਿਆਰ ਦਿਓ ਅਤੇ ਤੜਫ ਦਿਓ ਅਤੇ ਭਜਨ ਸਿਮ ਕਰ ਸਕਾਂ ਸੱਚੇ ਪਾਤਸ਼ਾਹ। ਭਾਈ ਸਾਹਿਬ ਦੇਖੋ, ਇਹ ਠੀਕ ਹੈਗਾ ਕਿ ਆਪਣੇ ਮਨ ਦੀ ਸ਼ਾਂਤੀ ਵਾਸਤੇ ਆਪਾਂ ਇਹ ਚੀਜ਼ਾਂ ਕਹਿ ਦਿੰਦੇ ਹਾਂ, ਮੰਗ ਲੈਂਦੇ ਹਾਂ, ਮਗਰ ਦੇਖੋ ਪਿਆਰ ਕੋਈ ਦੇਣ ਵਾਲੀ ਚੀਜ਼ ਨਹੀਂ ਗੀ। ਠੀਕ ਹੈ, ਹੁਣ ਆਪਾਂ ਤੋਂ ਬੱਚੇ ਕਹੋ ਜੀ ਤੁਸੀਂ ਮੈਨੂੰ ਪਿਆਰ ਸਿਖਾਓ ਜਾਂ ਪਿਆਰ ਦਿਓ, ਪਿਆਰ ਨਾ ਲਿੱਤਾ ਜਾ ਸਕਦਾ ਨਾ ਦਿੱਤਾ ਜਾ ਸਕਦਾ। ਪਿਆਰ ਇੱਕ ਇਹੋ ਜਿਹੀ ਤਾਕਤ ਹੈ ਜਿਹਨੇ ਸਾਡੇ ਅੰਦਰੋਂ ਜਾਗਰਿਤ ਹੋਣਾ ਹੈ। ਜਿਵੇਂ ਜਿਵੇਂ ਰਿਸ਼ਤਾ ਜੁੜੂਗਾ, ਸਾਨੂੰ ਉਹਦੀਆਂ ਰਹਿਮਤਾਂ ਦਾ ਅਹਿਸਾਸ ਹੋਊਗਾ, ਆਪਣੇ ਆਪ ਸਾਡੇ ਅੰਦਰੋਂ ਪਿਆਰ ਜਾਗਰਿਤ ਹੋਊਗਾ ਬੇਟਾ। ਸੋ ਇਸ ਕਰਕੇ ਆਪਾਂ ਤਾਂ ਸਿਰਫ ਆਪਣੇ ਆਪ ਨੂੰ ਉਸ ਚੀਜ਼ ਦੇ ਲਾਇਕ ਬਣਾਉਣਾ ਹੈ ਕਿ ਅਸੀਂ ਕਦਰ ਕਰ ਸਕੀਏ, ਅਸੀਂ ਉਸ ਚੀਜ਼ ਨੂੰ ਸੰਭਾਲ ਸਕੀਏ, ਉਹਦੇ ਦੇਣ ਦੀ ਕੋਈ ਕਮੀ ਨਹੀਂ ਗੀ। ਸੱਚੇ ਪਾਤਸ਼ਾਹ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਤੜਫ ਦਿਓ ਤਾਂ ਮੇਰਾ ਦੁਨੀਆ ਨੂੰ ਆਉਣ ਜੀ ਨਹੀਂ ਕਰਦਾ ਦੁਬਾਰੇ ਸੱਚੇ ਪਾਤਸ਼ਾਹ। ਆਪਣੇ ਵੱਲੋਂ ਆਪਾਂ ਬੇਟਾ ਭਜਨ ਸਿਮਰਨ ਕਰੀਏ, ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਆਪਣੇ ਆਪ ਬਖਸ਼ਿਸ਼ ਕਰੀਏ। ਰਾਧਾ। ਬਾਬਾ ਜੀ ਕਈ ਵਾਰ ਜਦੋਂ ਦਰਸ਼ਨ ਦਿੰਦੇ ਹੋ ਤੁਸੀਂ ਅਤੇ ਸੇਵਾ ਕਰਦੇ ਹਾਂ ਤਾਂ ਉਦੋਂ ਖੁਸ਼ੀ ਨਹੀਂ ਮਿਲਦੀ ਬਾਬਾ ਜੀ, ਰੋ ਖੁਸ਼ ਨਹੀਂ ਹੁੰਦੀ ਹੈਗੀ। ਬੇਟਾ ਕੀ ਪਰਖ ਹੈ ਤੁਹਾਨੂੰ, ਇਹ ਕੋਈ ਥਰਮੋਮੀਟਰ ਆਪਣੇ ਕੋਲ ਜਿਹਦੇ ਨਾਲ ਆਪਾਂ ਗਿਣ ਸਕਦੇ ਹਾਂ ਕਿ ਜੀ ਅੱਜ ਖੁਸ਼ੀ ਹੈ ਤਾਂ ਅੱਜ ਨਹੀਂ ਖੁਸ਼ੀ? ਬੇਟਾ ਦੇਖੋ ਆਪਣੇ ਮਨ ਦੀ ਅਵਸਥਾ ਹੈ ਬੇਟਾ, ਇਹ ਜਿਹੜੀਆਂ ਖੁਸ਼ੀਆਂ ਔਰ ਗਮੀਆਂ ਹੈ ਨਾ, ਇਹ ਸਾਡੇ ਮਨ ਦੀ ਅਵਸਥਾ ਹੈ। ਮਨ ਜਦੋਂ ਚੰਗਾ ਸਮਝਦਾ ਸਾਰਾ ਕੁਛ, ਉਹ ਸਮਝਦਾ ਕਿ ਜੀ ਅੱਜ ਤਾਂ, ਜਿਵੇਂ ਛੋਟਾ ਬੱਚਾ ਹੈ ਬੇਟਾ,
ਉਹ ਮਾਂ ਤੋਂ ਮੰਗਦਾ ਹੈਗਾ ਕੁਛ, ਮਾਂ ਦੇ ਦਿੰਦੀ ਹੈ ਤਾਂ ਕਹਿੰਦਾ ਕਿ ਤੁਸੀਂ ਤਾਂ ਬਹੁਤ ਪਿਆਰ ਕਰਦੇ ਹੋ, ਮਾਂ ਨਾ ਕਰ ਦਿੰਦੀ ਹੈ ਫੱਟ ਦੇਣੇ ਕਹਿ ਦੂਗਾ ਮੈਨੂੰ ਪਿਆਰ ਨਹੀਂ ਕਰਦੇ ਤੁਸੀਂ, ਠੀਕ ਹੈ ਨਾ। ਹਾਲਾਂਕਿ ਮਾਂ ਨੇ ਜੇ ਨਾ ਵੀ ਕੀਤੀ ਹੈ ਤਾਂ ਪਿਆਰ ਕਰਕੇ ਕੀਤੀ ਹੈ। ਸੋ ਬੇਟਾ ਸਾਨੂੰ ਪਰਖਾਂ 'ਚ ਨਹੀਂ ਪੈਣਾ ਚਾਹੀਦਾ, ਉਹ ਤਾਂ ਆਇਆ ਹੀ ਦੇਣ ਵਾਸਤੇ ਹੈ, ਕੋਈ ਲੈਣ ਵਾਸਤੇ ਨਹੀਂ ਆਇਆ। ਸਾਡਾ ਬਰਤਨ ਮੂਧਾ ਕਦੇ ਪਿਆ ਹੁੰਦਾ, ਬਰਤਨ ਨੂੰ ਸਿੱਧਾ ਕਰਾਂਗੇ ਤਾਂ ਆਪਣੇ ਆਪ ਸਾਰਾ ਕੁਛ ਇਕੱਠਾ ਹੋ ਜਾਊਗਾ, ਮੂਧਾ ਪਿਆ ਤਾਂ ਬਾਹਰ ਡਿੱਗ ਪਊਗਾ ਬੇਟਾ। ਬਾਬਾ ਜੀ ਜਿਵੇਂ ਕਈ ਵਾਰ ਸੇਵਾ ਕਰਦੇ ਹਾਂ ਅਤੇ ਕੋਈ ਆਪਾਂ ਨੂੰ ਕੁਛ ਕਹਿ ਦਿੰਦਾ ਆ ਤਾਂ ਮਨ ਬੜਾ ਦੁਖੀ ਹੁੰਦਾ ਬਾਬਾ ਜੀ। ਨਹੀਂ ਬੇਟਾ, ਦੁੱਖ ਨਹੀਂ ਹੋਣਾ ਚਾਹੀਦਾ। ਦੇਖੋ ਆਪਾਂ ਸੇਵਾ ਕਿਉਂ ਕਰਦੇ ਹਾਂ ਬੇਟਾ? ਸੇਵਾ ਕਰਦੇ ਹਾਂ ਕਿ ਸਾਡੇ ਮਨ ਵਿੱਚ ਨਿਮਰਤਾ ਆਵੇ, ਠੀਕ ਹੈ ਨਾ। ਤਾਂ ਜੇ ਸਾਡੇ ਮਨ 'ਚ ਅਹੰਕਾਰ ਹੀ ਰਹਿਣਾ ਤਾਂ ਫਿਰ ਤਾਂ ਸੇਵਾ ਦਾ ਕੋਈ ਮਕਸਦ ਨਹੀਂ ਨਾ ਹੋਇਆ। ਸੋ ਮਹਾਰਾਜ ਜੀ ਇਹੋ ਜਿਹਾ ਮਾਹੌਲ ਬਣਾ ਦਿੰਦੇ ਆ ਕਿ ਤਾਂ ਹੀ ਤਾਂ ਨਿਮਰਤਾ ਆਊਗੀ ਬੇਟਾ। ਹੁਣ ਹਰੇਕ ਦੀ ਮਰਜ਼ੀ ਤਾਂ ਨਹੀਂ ਚੱਲ ਸਕਦੀ, ਠੀਕ ਹੈ। ਮੈਂ ਮੰਨਦਾ ਹੈਗਾ ਕਿ ਜਿਹੜੇ ਜਥੇਦਾਰ ਹੈ ਜਾਂ ਜਿਹੜੇ ਨਾਲ ਲੱਗੇ ਵੀ ਹੈਗੇ ਆ, ਸੀਨੀਅਰ ਹੈ, ਉਹ ਕਈ ਵਾਰੀ ਉੱਚਾ ਨੀਚਾ ਬੋਲ ਜਾਂਦੇ ਹੈ, ਮਗਰ ਸਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਚਲੋ ਸਾਡਾ ਅਹੰਕਾਰ ਟੁੱਟਿਆ ਬੇਟਾ। ਬਾਬਾ ਜੀ ਤੁਸੀਂ ਹਮੇਸ਼ਾ ਮੇਰਾ ਸਾਥ ਦਿੱਤਾ ਬਾਬਾ ਜੀ, ਨਾਮਦਾਨ ਦੇ ਬਖਸ਼ੇ ਜ਼ਰੂਰ ਕਰਿਓ ਜੀ। ਬਾਬਾ ਜੀ ਕਈ ਵਾਰ ਐਵੇਂ ਲੱਗਦਾ ਵੀ ਤੁਸੀਂ ਬਹੁਤ ਨੇੜੇ ਹੋ ਅਤੇ ਕਈ ਵਾਰ ਐਵੇਂ ਲੱਗਦਾ ਵੀ ਤੁਸੀਂ ਦੂਰ ਚੱਲ ਗਏ ਮਿੱਤੇ। ਬੇਟਾ ਮਾਲਕ ਨਾ ਦੂਰ ਰਹਿੰਦਾ ਹੈ ਤਾਂ ਨਾ ਨੇੜੇ ਰਹਿੰਦਾ, ਠੀਕ ਹੈ ਨਾ। ਪਹਿਚਾਣ ਦੀ ਗੱਲ ਹੈ ਬੇਟਾ। ਸਾਡਾ ਮਨ ਹੁਣ ਜੇ ਮਨ ਦੇ ਅੱਗੇ ਅੰਧੇਰਾ ਆ ਜੇ, ਸਾਨੂੰ ਦਿਖਾਈ ਨਹੀਂ ਦਿੰਦਾ, ਅਸੀਂ ਸੋਚਦੇ ਹਾਂ ਕਿ ਚਲੇ ਗਿਆ। ਮੈਂ ਤੁਹਾਡੇ ਸਾਹਮਣੇ ਬੈਠਾ ਨਾ, ਮੇਰੀ ਸ਼ਕਲ ਦਿਖਾਈ ਦੇ ਰਹੀ ਹੈ। ਹੁਣ ਜੇ ਤੁਸੀਂ ਆਪਣਾ ਚਿਹਰਾ ਉੱਧਰ ਮੋੜ ਕੇ ਕਹੋ ਜੀ ਕਿਤੇ ਉੱਠ ਕੇ ਚਲੇ ਗਏ, ਮੈਂ ਤਾਂ ਨਹੀਂ ਗਿਆ, ਤੁਹਾਡਾ ਧਿਆਨ ਦੂਜੇ ਪਾਸੇ ਹੋ ਗਿਆ ਬੇਟਾ। ਸੋ ਇਹ ਸਾਡੇ ਧਿਆਨ ਦੀ ਗੱਲ ਹੈ ਬੇਟਾ। ਧਿਆਨ ਸਾਡਾ ਦੁਨੀਆਂ 'ਚ ਫੈਲ ਜਾਂਦਾ, ਅਸੀਂ ਸੋਚਦੇ ਹਾਂ ਕਿ ਉਹ ਦੂਰ ਹੋ ਗਿਆ। ਧਿਆਨ ਨੂੰ ਵਾਪਸ ਲਿਆਵਾਂਗੇ, ਪਤਾ ਚੱਲੂਗਾ ਕਿ ਉਹ ਤਾਂ ਉੱਥੇ ਬੈਠਾ ਹੈਗਾ। ਥੈਂਕ ਯੂ ਸੋ ਮਚ, ਆਪਣੇ ਸੀਨੇ ਨਾਲ ਲਾਏ ਰੱਖਿਓ ਬਾਬਾ ਜੀ, ਐਸੀ ਦਇਆ ਮਿਹਰ ਕਰਿਓ ਕਿ ਹਰ ਟਾਈਮ ਤੁਹਾਡਾ ਭਜਨ ਸਿਮਰਨ ਕਰ ਸਕਾਂ। ਮਤਲਬ ਇੰਨੀ ਹਿੰਮਤ ਦਿਓ ਕਿ ਅੰਦਰ ਤੁਸੀਂ ਦਰਸ਼ਨ ਦਿਓ। ਬੇਟਾ ਉਹਨੇ ਤਾਂ ਬਹੁਤ ਕੁਛ ਦਿੱਤਾ ਹੈ, ਆਪਾਂ ਉਹਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਕਰ ਸਕੇ ਬੇਟਾ। ਉਹਦੇ ਦੇਣ ਦੀ ਕਮੀ ਨਹੀਂ ਗੀ, ਸਾਡੇ ਸੰਭਾਲਣ ਦੀ ਔਰ ਕਦਰ ਕਰਨ ਦੀ ਕਮੀ ਹੈ ਬੇਟਾ। ਕਦਰ ਕਰਾਂਗੇ, ਖੁੱਲ੍ਹ ਕੇ ਦੇਊਗਾ ਬੇਟਾ। ਔਰ ਬਾਬਾ ਜੀ ਜਦੋਂ ਮਤਲਬ ਕਿ ਸਿਮਰਨ 'ਤੇ ਬੈਠਦੀ ਹਾਂ ਤਾਂ 45 ਜਾਂ ਘੰਟੇ ਬਾਅਦ ਨਾ ਲੱਤਾਂ 'ਚੋਂ ਪੇਨ, ਘਬਰਾਹਟ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਸ ਟਾਈਮ ਸਮਝ ਨਹੀਂ ਆਉਂਦਾ ਕਿ ਮਤਲਬ ਚੇਂਜ ਸੀਟਿੰਗ ਚੇਂਜ ਕਰਨੀ ਪੈਂਦੀ ਆ, ਤਾਂ ਉਸ ਟਾਈਮ ਸਾਨੂੰ ਕਰਨੀ ਚਾਹੀਦੀ ਹੈ? ਬੇਟਾ ਜਿੰਨਾ ਕੁ ਤਾਂ ਬੈਠ ਸਕਦੇ ਉਹਨਾਂ 'ਤੇ ਬੈਠੇ ਰਹੋ, ਜੇ ਜ਼ਿਆਦਾ ਹੋ ਜੇ ਤਾਂ ਥੋੜ੍ਹਾ ਜਿਹਾ ਉੱਠ ਕੇ ਅੱਗੇ ਪਿੱਛੇ ਤੁਰ ਕੇ ਫਿਰ ਬੈਠ ਜਾਓ। ਔਰ ਬਰਦਾਸ਼ਤ ਨਹੀਂ ਹੁੰਦੀ ਬਾਬਾ ਜੀ, ਬਹੁਤ ਫਿਰ ਉੱਠ ਜਾਓ, 2 ਮਿੰਟ ਉੱਠ ਕੇ ਅੱਗੇ ਪਿੱਛੇ ਤੁਰ ਕੇ ਫਿਰ ਬਹਿ ਜਾਓ ਬੇਟਾ, ਠੀਕ ਹੈ। ਔਰ ਬਾਬਾ ਜੀ ਜਦੋਂ ਮਤਲਬ ਕਿ ਭਜਨ ਸਿਮਰਨ ਕਰਕੇ ਨਾ ਲੇਟਦੀ ਹਾਂ ਮੈਂ, ਤਾਂ ਉਸ ਟਾਈਮ ਨਾ ਪਤਾ ਨਹੀਂ ਆਵਾਜ਼ ਧੁੰਨ ਸੁਣਾਈ ਦਿੰਦੀ ਹੈ, ਤਾਂ ਕਈ ਵਾਰੀ ਖੱਬੇ ਪਾਸੋਂ ਸੁਣਾਈ ਦਿੰਦੀ ਹੈ, ਮਤਲਬ ਉਸ ਟਾਈਮ ਸਾਨੂੰ ਦੁਬਾਰਾ ਬੈਠਣਾ ਚਾਹੀਦਾ ਇਸ ਕੀ ਸੁਣ? ਤੁਸੀਂ ਬੇਟਾ ਧਿਆਨ ਦਰਮਿਆਨ ਰੱਖੋ, ਇੱਥੇ ਰੱਖ ਕੇ ਨਾ, ਬਸ ਉੱਥੇ ਰੱਖ ਕੇ ਸੁਣੀ ਚੱਲੋ ਬਸ, ਠੀਕ ਹੈ। ਬਾਬਾ ਜੀ ਦਇਆ ਮਿਹਰ ਕਰਿਓ ਕਿ ਅੰਦਰ ਤੁਹਾਡੇ ਦਰਸ਼ਨ ਕਰ ਸਕੇ।